ਨਿਰੰਕਾਰੀ ਭਵਨ ਨਵਾਂ ਸ਼ਹਿਰ ਰੋਡ ਗੜਾ ਫਿਲੌਰ ਤੋਂ ਬਾਬਾ ਹਰਦੇਵ ਜੀ ਮਹਾਰਾਜ ਜੀ ਦਾ ਜਨਮ ਦਿਨ ਦੇ ਸੰਬੰਧ ਵਿੱਚ ਮਾਤਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਕਲੀਨ ਸਿਟੀ ਗ੍ਰੀਨ ਸਿਟੀ ਸਫਾਈ ਅਭਿਆਨ ਸੈਂਕੜੇ ਨਿਰੰਕਾਰੀ ਮਹਾਂਪੁਰਸ਼ਾਂ ਵੱਲੋਂ ਚਲਾਇਆ ਗਿਆ। ਜਿਸ ਅਭਿਆਨ ਦੇ ਤਹਿਤ ਫਿਲੌਰ ਸਿਵਲ ਹਸਪਤਾਲ, ਰੇਲਵੇ ਸਟੇਸ਼ਨ ਅਤੇ ਸ਼ਹਿਰ ਦੀਆਂ ਮੇਨ ਸੜਕਾਂ ਦੀ ਸਫਾਈ ਕੀਤੀ ਗਈ ਤੇ ਬੂਟੇ ਵੀ ਲਗਾਏ ਗਏ। ਇਸ ਸਫਾਈ ਅਭਿਆਨ ਹਰ ਸਾਲ 23 ਫਰਵਰੀ ਵਾਲੇ ਦਿਨ ਚਲਾਇਆ ਜਾਂਦਾ ਹੈ। ਫਿਲੌਰ ਸ਼ਹਿਰ ਦੇ ਕੌਂਸਲਰ ਸੁਰਿੰਦਰ ਕੈਂਤ ਨੇ ਇਸ ਸਫਾਈ ਅਭਿਆਨ ਦੀ ਤਹਿ ਦਿਲੋਂ ਧੰਨਵਾਦ ਕੀਤਾ। ਅੱਜ ਨਿਰੰਕਾਰੀ ਭਵਨ ਫਿਲੌਰ ਇੱਥੋਂ ਅੱਜ ਸੇਵਾ ਦਲ ਦੇ ਮੈਂਬਰ, ਅਧਿਕਾਰੀ ਮਹਾਤਮਾ, ਸੇਵਾ ਦਲ ਦੇ ਸਾਰੇ ਭੈਣ ਭਰਾ, ਸੰਗਤ ਦੇ ਮੈਂਬਰ ਸਾਰੇ ਅੱਜ ਸੇਵਾ ਆਰੰਭ ਕਰ ਰਹੇ ਹਨ। ਜੋ ਦਿਸ਼ਾ ਨਿਰਦੇਸ਼ ਆਏ ਹਨ ਉਸ ਹਿਸਾਬ ਨਾਲ ਇਹ ਸੇਵਾਵਾਂ ਅੱਜ ਆਰੰਭ ਹੋ ਰਹੀਆਂ ਹਨ। ਬਾਬਾ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ 23 ਫਰਵਰੀ ਨੂੰ ਇਹ ਸੇਵਾ ਭਾਵਨਾ ਲੈ ਕੇ ਮਹਾਤਮਾ ਚੱਲੇ ਹਨ। ਇਹ ਅਰਦਾਸ ਕਰਦੇ ਹਨ ਕਿ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰਨੀ, ਇਹ ਸੇਵਾਵਾਂ ਜੋ ਬਖਸ਼ੀਆਂ ਹਨ ਇਸ ਤਰ੍ਹਾਂ ਇਹ ਸੇਵਾ ਦਲ ਰਲ ਮਿਲ ਕੇ ਸੇਵਾਵਾਂ ਨੂੰ ਕਰਦਾ ਰਹੇ ਤੇ ਸਾਰੇ ਸੰਸਾਰ ਦੇ ਭਲੇ ਦੀ ਕਾਮਨਾ ਕਰਕੇ ਸਾਰੇ ਸੰਸਾਰ ਵਿੱਚ ਵੀ ਇਹ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਹਰ ਕਰਮ ਦੇ ਵਿੱਚ ਅੱਗੇ ਹੋ ਕੇ ਇਹ ਸੇਵਾਵਾਂ ਕਰਨ।